ਸੰਤੋ ਸਾਗਰ ਪਾਰ ਉਤਰੀਏ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੱਲ ਬਚਨ ਨੂੰ ਸੁਣਨ ਦੀ, ਬਚਨ ਨੂੰ ਮੰਨਣ ਦੀ, ਬਚਨ ਨੂੰ ਕਮਾਉਣ ਦੀ ਹੈ। ਬਸ ਮੈਂ ਆਪਣੀ ਜ਼ਿੰਦਗੀ 'ਚ ਗੁਰਬਾਣੀ ਦਾ ਬਚਨ ਸੁਣਨਾ ਹੈ, ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰ ਲਓ, ਇਹੋ ਹੀ ਨਹਾਉਣਾ ਹੈ। ਮਨ ਦਾ ਇਸ਼ਨਾਨ ਇਹੋ ਹੀ ਹੈ। ਸਰੀਰ ਭਾਵੇਂ ਲੱਖਾਂ ਵਾਰੀ ਨਹਾਈ ਜਾਓ, ਕੋਈ ਫਰਕ ਨਹੀਂ ਪੈਂਦਾ। ਘਰੇ ਨਹਾਲਾ, ਤੀਰਥਾਂ 'ਤੇ ਨਹਾਲਾ, ਸੋਚੇ ਸੋਚ ਨਾ ਹੋਵੇ ਜੇ ਸੋਚੀ ਲੱਖਾਂ ਵਾਰੀ ਨਹਾਲਾ ਭਾਈ, ਭਾਵੇਂ ਬਚਨ ਨਾ ਮੰਨਿਆ ਕੋਈ ਫਾਇਦਾ ਨਹੀਂ ਹੈ। ਹੁਣ ਜੇ ਬਚਨ ਨਹੀਂ ਮੰਨਿਆ, ਦੁਨੀਆਂ ਲੱਖਾਂ ਹੀ ਨਹਾਉਂਦੀ ਫਿਰਦੀ ਹੈ। ਥੋੜ੍ਹੇ ਤੀਰਥ ਨੇ, ਥੋੜ੍ਹੇ ਤੀਰਥ ਸਥਾਨ ਨੇ, ਥੋੜ੍ਹੇ ਇੱਥੇ ਨਹਾਉਣ ਵਾਲੇ ਯਾਤਰੂਆਂ ਦਾ ਕਿਹੜਾ ਘੱਟ ਹੈ। ਪਰ ਬਚਨ ਮੰਨਣ ਵਾਲੇ, ਜ਼ਿੰਦਗੀ ਵਿੱਚ ਲਾਗੂ ਕਰਨ ਵਾਲੇ ਥੋੜ੍ਹੇ ਹਨ। ਆ ਸ਼ਬਦ ਸੁਣੋ ਜਰਾ। ਕਰਮ ਧਰਮ ਪਾਖੰਡ ਜੋ ਦਿਸੈ, ਤਿੰਨ ਜਮ ਜਗਾ ਤੇ ਲੁਟੈ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਕ ਸਿਮਰਤ ਜਿਤ ਛੋਟੇ। ਜਿਹੜੇ ਕਰਮ ਧਰਮ ਦਿਖਾਵੇ ਦੇ ਕਰਦੇ ਆ, ਲੋਕਾਂ ਨੂੰ ਦਿਖਾਉਣ ਲਈ, ਦੁਨੀਆਂ ਨੂੰ ਦਿਖਾਉਣ ਲਈ, ਕਹਿੰਦੇ ਰਾਹ 'ਚ ਲੁੱਟੇ ਜਾਂਦੇ ਬੰਦੇ ਦੇ, ਸਿਰੇ ਤੱਕ ਤੇ ਪਹੁੰਚਦੀ ਦੀ ਗੱਲ ਵੇਖੋ। ਜਿਹੜਾ ਕਰਮ ਧਰਮ ਤੁਹਾਡਾ ਮਨ ਬਦਲੇ, ਤੁਹਾਡੇ ਮਨ ਨੂੰ ਚੇਂਜ ਕਰੇ, ਫਿਰ ਤੇ ਕਰਮ ਧਰਮ ਠੀਕ ਹੈ। ਪਰ ਸਗੋਂ ਈਗੋ ਵਧਾਈ ਜਾਂਦੇ ਹਾਂ, ਹੰਕਾਰ ਵਧਾਈ ਜਾਂਦੇ ਹਾਂ ਜੀ, ਮੈਂ ਆਹ ਪਾਠ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ, ਮੈਂ ਆਹ ਕਰਦਾ, ਕਿਤੇ ਤੇ ਰਾਹ 'ਚ ਹੀ ਲੁੱਟੇ ਲੱਟੇ ਜਾਂਦੇ, ਸਿਰੇ ਤੱਕ ਤੇ ਗੱਲ ਪਹੁੰਚਦੀ ਨਹੀਂ। ਜੰਮ ਜਾਗਾਤੀ ਲੁੱਟੇ, ਵਕਾਰ ਹੀ ਲੁੱਟ ਕੇ ਲੈ ਜਾਂਦੇ। ਵਕਾਰ ਕਿਵੇਂ? ਮੈਂ ਬਹੁਤ ਪਾਠ ਕਰਦਾ, ਮੈਂ ਬਹੁਤ ਗੁਰਸਿੱਖ ਹਾਂ, ਉਹ ਰਾਹ 'ਚ ਹੀ ਲੁੱਟਿਆ ਜਾਂਦਾ, ਸਿਰੇ ਨਹੀਂ ਪਹੁੰਚਦਾ। ਬੰਦੇ ਨੂੰ ਫਾਇਦਾ ਤੇ ਹੋਇਆ ਹੀ ਨਾ, ਨਾਲੇ ਪਾਠ ਕੀਤਾ ਪਰ ਫਾਇਦਾ ਨਹੀਂ ਹੋਇਆ, ਤੀਰਥਾਂ 'ਤੇ ਗਿਆ ਫਾਇਦਾ ਨਹੀਂ ਹੋਇਆ, ਕਿਉਂਕਿ ਰਾਹ 'ਚ ਲੁੱਟਿਆ ਗਿਆ, ਆਪਣੇ ਮਨ ਦੇ ਉੱਤੇ ਲਾਗੂ ਤੇ ਕੀਤਾ ਹੀ ਨਾ, ਕੰਮ ਤੇ ਕੀਤਾ ਹੀ ਨਾ। ਕਰਮ ਧਰਮ ਪਾਖੰਡ ਜੋ ਦਿਸ ਹੈ, ਤਿੰਨ ਜਮ ਜਾਗਾਤੀ ਲੁੱਟੈ। ਨਿਰਵਾਣ ਕੀਰਤਨ ਗਾਵ ਹੋ ਕਰਤੇ ਕਾ, ਨਿਮਕ ਸਿਮਰਤ ਜਿਤ ਛੂਟੈ। ਨਿਰਵਾਣ ਕੀਰਤ ਕਰ, ਕੀਰਤਨ ਕਰਿਆ ਕਰੋ, ਸਾਜਾਂ ਨਾਲ ਨਹੀਂ, ਆਪਣੇ ਮਨ ਨਾਲ ਕੀਰਤਨ ਕਰਿਆ ਕਰ, ਮਨ ਨਾਲ ਕੀਰਤੀ ਕਰੀ ਜਾਇਆ ਕਰ, ਜਿਵੇਂ ਦੀ ਤੈਨੂੰ ਆਉਂਦੀ ਹੈ। ਮਨ ਕਰਕੇ ਵਾਹ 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 ਵਾਹ, ਕੁਦਰਤ ਦੇ ਰੰਗ ਰੰਗ ਤਮਾਸ਼ੇ ਵੇਖ ਕੇ ਵਾਹ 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 ਕਰਦਾ ਰਿਹਾ ਕਰ। ਨਿਰਵਾਣ ਕੀਰਤਨ ਗਾਵੋ ਕਰਤੇ ਕਰ, ਨਿਮਕ ਸਿਮਰਤ ਜਿਤ ਛੂਟੈ। ਇਹ ਤੇ ਮਾੜਾ ਜਿਹਾ ਵੀ ਜੇ ਕਿਤੇ ਕਰਨ ਲੱਗ ਜੇ, ਤੈਨੂੰ ਨਜ਼ਾਰਾ ਆ ਜੇ, ਵਕਾਰਾਂ ਤੋਂ ਛੁੱਟ ਜਾਏਗਾ। ਅਗਲੀ ਪੰਕਤੀ ਹੈ, ਸੰਤੋ ਹਾਂ ਸੰਤੋ ਸਾਗਰ ਪਾਰੀ ਉਤਰੀਏ, ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਖੇਡ ਸਾਰੀ ਬਚਨ ਨੂੰ ਕਮਾਉਣ ਦੀ ਹੈ। ਸਤਿਗੁਰ ਦੇ ਬਚਨ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੋ, ਜੇ ਲਾਗੂ ਨਹੀਂ ਕੀਤਾ ਫਿਰ ਅੱਗੇ ਸੁਣ ਲਓ। ਹਾਂਜੀ, ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲਮੇ ਮੈਲ ਭਰੀ ਜੈ। ਕੋਟ ਕਰੋੜਾਂ ਤੀਰਥ ਦੇ ਇਸ਼ਨਾਨ, ਇੱਕ ਦੋ ਤੀਰਥਾਂ ਦੇ ਨਹੀਂ, ਕਰੋੜਾਂ ਤੀਰਥਾਂ ਦੇ ਇਸ਼ਨਾਨ ਕਰਕੇ ਵੀ ਮੈਲ ਭਰ ਗਈ ਕਹਿੰਦੇ ਸਗੋਂ ਅੰਦਰ। ਹੋਣਾ ਤੇ ਚਾਹੀਦਾ ਸੀ ਸਫਾਈ ਹੋਵੇ, ਬੰਦਾ ਸਗੋਂ ਜ਼ਿਆਦਾ ਮੈਲ ਭਰ ਗਈ ਕਹਿੰਦੇ, ਫਾਇਦਾ ਹੋਣ ਦੀ ਬਜਾਏ ਨੁਕਸਾਨ ਹੋ ਗਿਆ। ਹੋਣਾ ਚਾਹੀਦਾ ਸੀ ਫਾਇਦਾ, ਸਗੋਂ ਨੁਕਸਾਨ ਹੋ ਗਿਆ, ਕਿਉਂਕਿ ਕਮਾਇਆ ਨਹੀਂ ਜ਼ਿੰਦਗੀ 'ਚ ਬਚਨ ਤੇ ਮੰਨਦਾ ਨਹੀਂ,
ਗੁਰਬਾਣੀ ਨੂੰ ਜ਼ਿੰਦਗੀ 'ਚ ਲਾਗੂ ਨਹੀਂ ਕਰਦੇ। ਕਰੋੜਾਂ ਤੀਰਥਾਂ ਦੇ ਇਸ਼ਨਾਨਾਂ ਦਾ ਵੀ ਫਾਇਦਾ ਕੋਈ ਨਾ ਹੋਇਆ, ਸਗੋਂ ਹੰਕਾਰ ਵੱਧ ਗਿਆ। ਕੀ ਤਰੀਕਾ ਹੈ? ਦੋਨੇ ਪੰਕਤੀਆਂ ਦੁਆਰਾ ਇਕੱਠੀਆਂ ਸੁਣੋ। ਕੋਟ ਤੀਰਥ ਮਜਨ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀ ਜੈ, ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੇ। ਕਹਿੰਦੇ ਥਾਂ ਥਾਂ ਤੇ ਨਹਾਉਣ ਨਾਲੋਂ ਜੇ ਮਨ ਦਾ ਇਸ਼ਨਾਨ ਕਰਾਉਂਦਾ ਨਾ, ਚੰਗੀ ਸੰਗਤ ਵਿੱਚ ਬਹਿੰਦਾ, ਮੈਲ ਲਾਉਂਦਾ, ਆਪਣੀਆਂ ਗਲਤੀਆਂ ਖਤਮ ਕਰਦਾ, ਕਮੀਆਂ ਕੱਢਦਾ ਆਪਣੀਆਂ, ਵੀ ਮਨਾ ਆਹ ਮੈਲ ਹੈ ਤੇਰੇ 'ਚ, ਆਹ ਮੈਲ ਹੈ ਤੇਰੇ 'ਚ, ਆਹ ਕਮੀ ਹੈ ਤੇਰੇ 'ਚ, ਆਹ ਕਮੀ ਹੈ ਤੇਰੇ 'ਚ, ਆਪਣੀ ਮੈਲ ਕੱਢਦਾ, ਸੰਗਤ ਵਿੱਚ ਬਹਿ ਕੇ ਵਿਚਾਰ ਕਰਦਾ ਵੀ ਆਹ ਆਹ ਗਲਤੀਆਂ ਨੇ। ਹੁਣ ਇੱਥੇ ਕੋਈ ਬੈਠਾ ਬੰਦਾ ਕਵੇ ਯਾਰ ਮੈਂ ਨਸ਼ਾ ਕਰਦਾ, ਆਪਾਂ ਅੱਜ ਤੋਂ ਬਾਅਦ ਨਹੀਂ ਨਸ਼ਾ ਕਰਨਾ, ਮੈਲ ਲਾ ਕੇ ਚੱਲਿਆ, ਆਹ ਨਹਾ ਕੇ ਚੱਲਿਆ ਬੰਦਾ, ਮੈਂ ਬਹੁਤ ਗੁੱਸਾ ਕਰਦਾ ਅੱਗੇ ਤੋਂ ਨਹੀਂ ਕਰਨਾ, ਆਪਾਂ ਨਾ ਬਸ ਹੁਣ ਸ਼ਾਂਤ ਹੋ ਜਾਇਆ ਕਰਾਂਗੇ। ਲਓ ਕਿੱਡੀ ਵਧੀਆ ਮੈਲ ਲਾ ਕੇ ਚੱਲਿਆ ਆਪਾਂ ਜੀ, ਅੱਜ ਤੋਂ ਬਾਅਦ ਆਹ ਕੰਮ ਗਲਤ ਕਰਦੇ ਹਾਂ, ਆਦਤ ਪਈ ਹੋਈ ਸੀ ਭੈੜੀ, ਅੱਜ ਤੋਂ ਬਾਅਦ ਨਹੀਂ ਕਰਨਾ। ਲਓ ਕਿੰਨੀ ਸੋਹਣੀ ਮੈਲ ਲਾ ਕੇ ਚੱਲਿਆ, ਮਨ ਦੀ ਮੈਲ ਲਾ ਕੇ ਚੱਲਿਆ। ਮਨ 'ਤੇ ਕੰਮ ਕਰੋ, ਤਨ 'ਤੇ, ਤਨ ਦਾ ਨਿਭਾਉਣਾ ਬੜਾ ਸੌਖਾ ਹੈ, ਔਖਾ ਤੇ ਮਨ ਨੂੰ ਨਿਭਾਉਣਾ। ਤਨ ਦੀ ਮੈਲ ਲਾਉਣੀ ਕੀ ਔਖੀ ਹੈ? ਤੀਰਥਾਂ ਤਾਂ ਤੀਰਥ ਉਹ ਸੌਖਾ ਕੰਮ ਹੈ, ਮਨ ਦੀ ਮੈਲ ਲਾਉਣੀ ਸਭ ਤੋਂ ਔਖਾ ਕੰਮ ਹੈ, ਇਹ ਆਪ ਲਾਉਣੀ ਪੈਂਦੀ ਹੌਲੀ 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 ਹੌਲੀ। ਵੇਖੋ ਕਿਆ ਇਸ਼ਨਾਨ ਗੁਰੂ ਸਾਹਿਬ ਨੇ ਦੱਸਿਆ ਵੀ ਚੰਗੀ ਸੰਗਤ ਵਿੱਚ ਬੈਠ, ਨਿਰਮਲ ਕਰ ਆਪਣੇ ਆਪ ਨੂੰ, ਨਿਰਮਲ ਕਰਨ ਲਈ, ਮਲ ਰਹਿਤ ਕਰਨ ਲਈ ਚੰਗੀ ਸੰਗਤ ਵਿੱਚ ਬਹਿ ਕੇ ਆਪਣੀ ਮੈਲ ਲਾ। ਕਿੰਨੇ ਨਜ਼ਾਰੇ ਵਾਲੀ ਗੱਲ ਹੋਵੇ ਜੇ ਬੰਦਾ ਰੋਜ਼ ਮੈਲ ਲਾਵੇ। ਸੰਗਤ ਕਰਦੇ ਹਾਂ ਮੈਲ ਨਹੀਂ ਲਾਉਂਦੇ, ਸਗੋਂ ਹੰਕਾਰ ਕਰ ਲੈਂਦੇ ਹਾਂ, ਮੈਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਰੋਜ਼ ਪਾਠ ਕਰਦਾ, ਮੈਂ ਰੋਜ਼ ਤੀਰਥਾਂ 'ਤੇ ਜਾਂਦਾ, ਮੈਲ ਉੱਥੇ ਦੀ ਉੱਥੇ ਪਈ ਹੈ, ਉਹ ਗੰਦਗੀ ਪਈ ਹੈ, ਉਹਨੂੰ ਕੱਢੋ ਨਾਲ। ਤਰੀਕਾ ਹੀ ਗੁਰੂ ਸਾਹਿਬ ਜੀ ਨੇ ਵੇਖੋ ਇਹ ਦੱਸਿਆ, ਜੇ ਨਹੀਂ ਭਾਈ ਇਹ ਤਰੀਕਾ ਵਰਤਦੇ ਫਿਰ ਤੀਰਥਾਂ 'ਤੇ ਨਹਾਈ ਜਾਓ ਕੋਈ ਫਾਇਦਾ ਨਹੀਂ। ਫਿਰ ਅਗਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਜਿੰਨੇ ਮਰਜ਼ੀ ਪਾਠ ਵੀ ਪੜ੍ਹੀ ਜਾ ਫਿਰ ਕੀ ਹੋਜੂ। ਅਗਲੀ ਪੰਕਤੀ 'ਚ ਇਹ ਵੀ ਹੈ, ਹਾਂਜੀ, ਵੇਦ ਕਦੇਵ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ। ਲੈ ਹੁਣ ਜੇ ਇਹ ਪਹਿਲਾਂ ਤੀਰਥਾਂ ਦੀ ਗੱਲ ਕਰਤੀ ਗੁਰੂ ਸਾਹਿਬ ਨੇ, ਹੁਣ ਕਹਿੰਦੇ ਪੜ੍ਹ ਲੈ ਜਿੰਨਾ ਮਰਜ਼ੀ। ਜੇ ਰੱਟੇ ਹੀ ਲਾਈ ਜਾਂਦਾ ਵੀ ਸਵੇਰੇ ਵੀ ਪੜ੍ਹਦਾ, ਸ਼ਾਮ ਵੀ ਪੜ੍ਹਦਾ, ਸਵੇਰੇ ਵੀ ਪੜ੍ਹਦਾ, ਸ਼ਾਮ ਨੂੰ ਵੀ ਪੜ੍ਹਦਾ, ਵੇਦ ਕਿਤੇ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ, ਆਪਣੇ ਆਪ ਨੂੰ ਪੜ੍ਹਦਾ ਹੈ। ਇਹਨਾਂ ਨੂੰ ਇਕੱਲਾ ਪੜ੍ਹ ਪੜ੍ਹ ਕੇ ਮੁਕਤ ਕਿਵੇਂ ਹੋ ਜਾਏਗਾ? ਵੀ ਮੈਂ ਹੁਣ ਪੜ੍ਹੀ ਜਾਂਦਾ, ਮੈਂ ਪੜ੍ਹੀ ਜਾਂਦਾ, ਮੈਂ ਪੜ੍ਹੀ ਜਾਂਦਾ, ਸਵੇਰੇ ਵੀ ਪੜ੍ਹ ਲੈ, ਸ਼ਾਮ ਨੂੰ ਵੀ ਪੜ੍ਹ ਲੈ, ਸਵੇਰੇ ਵੀ ਪੜ੍ਹ ਲੈ, ਸ਼ਾਮ ਨੂੰ ਵੀ ਪੜ੍ਹ ਲੈ, ਪਾਠ ਪੜ੍ਹਨ ਤੋਂ ਬਾਅਦ ਆਪਣੇ ਆਪ ਨੂੰ ਪੜ੍ਹੀਦਾ ਹੁੰਦਾ ਵੀ ਆਹ ਪਾਠ ਪੜ੍ਹ ਲਿਆ, ਹੁਣ ਮੈਂ ਵੇਖਾਂ ਭਲਾ ਮੇਰੇ ਅੰਦਰ ਕੀ ਚੱਲਦਾ, ਮੈਂ ਆਪਣੇ ਆਪ ਨੂੰ ਪੜ੍ਹਾਂ, ਮੈਂ ਤਾਂ ਨਹੀਂ ਗਲਤ ਕਿਤੇ, ਮੇਰੇ 'ਚਾਂ ਕਮੀ ਤਾਂ ਨਹੀਂ ਕਿਤੇ, ਮੇਰੇ 'ਚਾਂ ਘਾਟ ਤਾਂ ਨਹੀਂ ਕਿਤੇ, ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਵੇਦ ਕਿਤੇ ਬਥੇਰੇ ਪੜ੍ਹ ਲਏ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ, ਮੰਦਰ ਮਸੀਤੀ ਭੱਜ ਭੱਜ ਵੜਦਾ, ਕਦੇ ਆਪਣੇ ਅੰਦਰ ਤੂੰ ਵੜਿਆ ਹੀ ਨਹੀਂ, ਬੁੱਲੇ ਸ਼ਾਹ ਨਿੱਤ ਉੱਡਦੀਆਂ ਫੜਦਾ, ਜਿਹੜਾ ਘਰ ਬੈਠਾ ਹੈ ਉਹਨੂੰ ਫੜਿਆ ਹੀ ਨਹੀਂ, ਅੰਦਰ ਤੇਰੇ ਆਨੰਦ ਸਰੂਪ ਬੈਠਾ ਹੈ, ਆਨੰਦ ਆਨੰਦ ਸਰੂਪ ਪਰਮਾਤਮਾ ਆਨੰਦ ਸਰੂਪ ਹੈ, ਆਨੰਦ ਸਰੂਪ ਮਿਲ ਗਿਆ ਅੰਦਰੋਂ ਹੀ ਮਿਲ ਜਾਂਦਾ, ਅਤੇ ਕਹਿੰਦੇ ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ, ਹੋਰ ਹੀ ਪਾਸੇ ਤੁਰਿਆ ਫਿਰਦਾ, ਤੇਰੇ ਅੰਦਰ ਹੀ ਆਨੰਦ ਦਾ ਸਾਗਰ ਠਾਠਾਂ ਮਾਰਦਾ ਹੈ, ਐਂ ਠਾਠਾਂ ਮਾਰਦਾ ਸਮੁੰਦਰ ਆਨੰਦ ਦਾ, ਆਨੰਦ ਦਾ ਸਾਗਰ ਤੇਰੇ ਅੰਦਰ ਪਰਮਾਤਮਾ ਆਨੰਦ ਸਰੂਪ ਹੋ ਕੇ ਤੇਰੇ ਅੰਦਰ ਠਾਠਾਂ ਮਾਰਦਾ, ਤੂੰ ਨਜ਼ਾਰਾ ਲੈ।
ਜੁੱਬਾ ਲਾ, ਉਹਦੇ ਵਿੱਚ ਇਸ਼ਨਾਨ ਕਰ, ਮੈਲ ਲਾ ਆਪਣੀ, ਤੀਰਥਾਂ ਤੇ ਬਥੇਰਾ ਨਹਾਲਿਆ, ਆਪਣੇ ਆਪ ਨੂੰ ਪੜ੍ਹ ਕੇ ਵੇਖ ਭਾਈ। ਗ੍ਰੰਥ ਪੜ੍ਹਨੇ ਸੌਖੇ ਨੇ, ਆਪਣੇ ਆਪ ਨੂੰ ਪੜ੍ਹਨਾ ਔਖਾ ਹੈ, ਆਪਣੇ ਆਪ ਨੂੰ ਬਦਲਣਾ ਔਖਾ ਹੈ। ਇਸੇ ਕਰਕੇ ਲੋਕੀ ਬਾਹਰ ਨੂੰ ਫਿਰਦੇ ਰਹਿੰਦੇ, ਅੰਦਰ ਨਹੀਂ ਕੋਈ ਜਾਂਦਾ। ਤੇ ਗੁਰੂ ਸਾਹਿਬ ਜੀ ਦਾ ਬਚਨ ਵੇਖੋ ਕਿਆ ਬਾਤ ਹੈ। ਦੇਖੋ ਦੋਨੇ ਪੰਕਤੀਆਂ ਫਿਰ ਇਕੱਠੀਆਂ ਸੁਣੋ। ਵੇਦ ਕਤੇਵ ਸਿਮਰਤ ਸਭ ਸਾਸਤ, ਇਨ ਪੜਿਆ ਮੁਕਤ ਨਾ ਹੋਈ, ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਜਿਹੜਾ ਬੰਦਾ ਇੱਕ ਅੱਖਰ ਆਪਣੀ ਜ਼ਿੰਦਗੀ 'ਚ ਸਮਝ ਜਾਏ, ਜਾਪੇ ਮੀਂਝ ਜਾਣੇ, ਸਮਝੇ ਕਹਿੰਦੇ, ਜ਼ਿੰਦਗੀ ਦੇ ਵਿੱਚ ਲਾਗੂ ਕਰੇ, ਉਹਦੀ ਨਿਰਮਲ ਸੋਭਾ ਹੁੰਦੀ ਹੈ। ਅਸਲ ਵਡਿਆਈ ਵਾਲਾ ਉਹ ਬੰਦਾ ਹੈ, ਵਡਿਆਈ ਉਹਦੀ ਕਰਨੀ ਬਣਦੀ ਹੈ ਜਿਹਨੇ ਸਮਝਿਆ। ਨਾ ਤੀਰਥਾਂ 'ਤੇ ਨਹਾਉਣ ਵਾਲੇ ਦੀ ਵਡਿਆਈ ਕਰਨੀ ਬਣਦੀ ਹੈ, ਨਾ ਇਕੱਲਾ ਗ੍ਰੰਥ ਪੜ੍ਹਦਾ ਸਵੇਰੇ ਉੱਠ ਕੇ। ਪੜ੍ਹਨਾ ਮਾੜਾ ਨਹੀਂ, ਪਾਠ ਜ਼ਰੂਰ ਪੜ੍ਹਨਾ ਚਾਹੀਦਾ, ਪਰ ਇਕੱਲੇ ਪੜ੍ਹਨ 'ਤੇ ਖੜ੍ਹਨਾ ਜਾਇਓ, ਅਗਲੇ ਸਟੈਪ 'ਤੇ ਵੀ ਜਾਇਆ ਕਰੋ। ਅਗਲਾ ਸਟੈਪ ਵਿੱਚ ਜਾਣਾ ਹੈ ਨਾ, ਵੀ ਪਾਠ ਇਕੱਲਾ ਪੜ੍ਹ ਲਿਆ, ਆਪਾਂ ਪੜ੍ਹ ਲਿਆ ਪੜ੍ਹ ਲਿਆ ਪੜ੍ਹ ਲਿਆ, ਲਓ ਪੜ੍ਹਨ ਨਾਲ ਕੀ ਹੋ ਜਾਣਾ? ਪੜ੍ਹਨ ਨਾਲ ਨਹੀਂ ਹੋ ਜਾਣਾ ਕੁਛ, ਤੁਹਾਨੂੰ ਪੜ੍ਹ ਕੇ ਅਗਲੇ ਸਟੈਪ 'ਤੇ ਜਾਣਾ ਪੈਣਾ, ਆਪਣੇ ਆਪ ਨੂੰ ਵੀ ਪੜ੍ਹਨਾ ਪੈਣਾ। ਅਤੇ ਫਿਰ ਕਹਿੰਦੇ ਇਹ ਜਿਹੜਾ ਉਪਦੇਸ਼ ਹੈ ਮਹਾਰਾਜ, ਵੀ ਇਹ ਜਿਹੜੀ ਪੜ੍ਹਨ ਵਾਲੀ ਗੱਲ ਹੈ, ਤੁਸੀਂ ਕਿਹਾ ਵੀ ਇਕੱਲੇ ਪੜ੍ਹਨ ਨਾਲ ਗੱਲ ਨਹੀਂ ਬਣਦੀ, ਤੀਰਥਾਂ 'ਤੇ ਗੱਲ ਨਹੀਂ ਬਣਨੀ, ਅਤੇ ਬੰਦਾ ਬਚਨ ਮੰਨੇ ਲਾਗੂ ਕਰੇ ਜ਼ਿੰਦਗੀ 'ਚ, ਇਹ ਇਕੱਲੇ ਸਿੱਖਾਂ ਲਈ ਹੈ, ਹਿੰਦੂਆਂ ਲਈ ਹੈ, ਕਿਹਦੇ ਲਈ ਹੈ? ਮਹਾਰਾਜ ਕਹਿੰਦੇ ਕੋਈ ਹੋਵੇ, ਭਾਵੇਂ ਕੋਈ ਹੋਵੇ, ਕੋਈ ਹੋਵੇ, ਇਹ ਸਾਰਿਆਂ 'ਤੇ ਗੱਲ ਲਾਗੂ ਹੋਣੀ ਹੈ। ਸੁਣ ਲਓ, ਖੱਤਰੀ ਬ੍ਰਾਹਮਣ ਸੂਤ ਵੈ ਉਪਦੇਸ਼ ਚੋਵਰ ਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਦਰੈ ਸੋ ਕਲ ਮੈਂ, ਘਟ ਘਟ ਨਾਨਕ ਮਾਂਝਾ। ਕਹਿੰਦੇ ਜਿਹੜਾ ਗੁਰਮੁਖ ਬਣ ਕੇ ਗਿਆਨ ਲੈ ਕੇ ਨਿਜਮਾਂ ਨੂੰ ਸਮਝੇ, ਨਾਮ ਜਪੇ ਮਤਲਬ ਨਿਜਮਾਂ ਨੂੰ ਜਾਣੇ, ਤੇ ਸਾਰਿਆਂ ਦੇ ਵਿੱਚ ਇੱਕ ਪਰਮਾਤਮਾ ਨੂੰ ਵੇਖੇਗਾ, ਜਿਹੜਾ ਮੰਨੇਗਾ ਉਹਦਾ ਫਾਇਦਾ ਹੋਣਾ। ਭਾਵੇਂ ਖੱਤਰੀ ਹੋਵੇ, ਭਾਵੇਂ ਬ੍ਰਾਹਮਣ ਹੋਵੇ, ਭਾਵੇਂ ਸ਼ੂਦਰ ਹੋਵੇ, ਭਾਵੇਂ ਵੈਸ ਹੋਵੇ, ਕਹਿੰਦੇ ਜਿਹੜਾ ਵੀ ਮੰਨੇਗਾ, ਇਹਦੇ 'ਚ ਹੁਣ ਕੋਈ ਨਹੀਂ ਵੀ ਕਿਹੜੀ ਬਰਾਦਰੀ ਦਾ, ਕੋਈ ਆਵੇ ਕੋਈ ਮੰਨ ਲਵੇ, ਆਪਣੀ ਜ਼ਿੰਦਗੀ ਨੂੰ ਬਦਲੇ ਤੇ ਸਹੀ, ਆਪਣੇ ਆਪ 'ਤੇ ਆਪਾਂ ਕੰਮ ਕਰੀਏ, ਆਪਣੇ ਸੁਭਾਅ 'ਤੇ ਕੰਮ ਕਰੀਏ, ਆਪਣੀਆਂ ਆਦਤਾਂ 'ਤੇ ਕੰਮ ਕਰੀਏ, ਨਹੀਂ ਤਾਂ ਫਾਇਦਾ ਕੀ ਹੈ।